शेर अखां कड्ढी जांदा दी, अख चों वी खून निकलण डिया बेचारे दी। वेलकम बैक टू माई चैनल गाइज। अज है लुधियाने दे विच मेरा दूजा दिन। सो मैं घूमण वास्ते निकलिया सीगा ते मैं एक बड़ी वधिया चीज़ वेखी ते मैं क्या चलो तुहाडे नाल सांझी कीती जावे। मेरे सामने ना उस जगह दे उत्ते बहुत सारे पंछी ने, वाइट कलर है उन्हां दा, पंछी ने। आओ उन्हां दे लागे चल के वेखदे हां कि वो कौन ने। वैसे तो टर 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 करी जांदे ने पर मैनू पता नहीं इन्हां दा नाम की है। मैं तुहानू लागों विखाउणा, जे तुहानू नाम पता होए ते नीचे कमेंट दे विच इन्हां दा नाम शेयर जरूर करियो। सो आओ चलो चल के वेखदे हां। वाहवा सारे ही ने। मैं तुहानू एक बार इत्थों दी जूम करके विखाउणा। आ देखो किन्ने सारे ने, बहुत सारे ने। लागे चल के आपां वेखदे हां कि केड़ा पंछी है। अज तक तो मैं टर टर इदां दी आवाज़ कदी सुनी नहीं पर मैनू एक गल दा डर है कि भज ना जाण इत्थों दी। कई बार हुंदा ना पंछी जिहड़े ने घबरा जांदे ने ते उत्थों दी फिर भज्जण दी करदे ने, इह कितें भज ना जाण। भरावो रुके रहो, जायो ना जायो ना। लै एक एक करके इन्होंने तो उड्डना शुरू कर दिता इत्थों दी। ओ ना जाओ भरावो ना जाओ। लै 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 ये तो सारे उड्डन लग पे। लै उड के वेखो इन्होंने अपनी जगह जिहड़ी है ना वो चेंज कर ली है। मैनू आस है कि हुण मैं जो उत्थे जावांगा ना, एक बैठा जे। लै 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 वो भी उडारी ला गया। ओ तू कला रह गया भाई, तू भी उड़ जा हुण। जे उत्थे जावांगे तो मैनू लगता इन्होंने उत्थों भी उड़ जाना। ये जगह इन्होंने चेंज करते रहना, इन्होंने टिकना नहीं एक थान के उत्ते। देखिए लागे जाके। ओ चलो वेखते हैं। ओ ना भजो भरावो, तुहाडे दर्शन करन वास्ते आ रहे हैं, तुसीं क्यों भज्जी जांदे हो। लै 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 फिर उडारियां ला गए ने। चलो कोई नहीं, इन्हां दी अपनी मर्जी है। आ देखो फिर उड़ गए। चलो चलो ठीक है ठीक है, बैठे रहो तुसीं, तुहानूं अहीं तंग नहीं करते। सो आ वेखो किड्डा वधिया ग्राउंड है इत्थे। ओ सामने तुहानूं एक बिल्डिंग नज़र आ रही है ना, सामने तुहानूं बिल्डिंग नज़र आ रही होनी है। उस बिल्डिंग दे विच मैं रुकिया होया। सो दो दिन हो चले ने उत्थे आए नूं ते बाकी इत्थे ग्राउंड दे विच मैं आया सीगा। तो इत्थे नैट वगैरह भी लगा होया, इहदा मतलब इत्थे कोई ना कोई गेम की प्रैक्टिस हुंदी होनी है ताहीं लगा होया। तो पानी जिहड़ा है इत्थे वो आ रहा लगातार। ओ इत्थे तो चिक्कड़ हैगा, ठंडा पानी नहीं, इन्ना भी ठंडा नहीं हैगा। मैं क्या थल्यों जमीन तो आ रहा ठंडा होएगा पर ठंडा है नहीं। चलो इन्हां विचारियां पंछियां नूं की तंग करना, हुण आपां कितें होर चलीए। घाह दे विच आ ते गया वां पर शूज़ जिहड़े ने उह सारे सारे लिबड़ गए ने ते पेंट भी जिहड़ी है उह गंदी हो गई है। आ तुहानूं विखाना मैं, आ चंगे भले सीगे बूट, बूट भी गंदे हो गए ते पेंट भी जिहड़ी आ थल्लों दी गंदी हो गई है। अगे जाके वेखदे आ बाकी अगे की बनता। आ हुण इत्थों दी आपां चलदे आ। रस्ता जिहड़ा है ना उबड़ खाबड़ है सारा। लो जी इत्थे तो उह तार हैगी अगे। लो जी आ गई सड़क ते हुण चलिए आपां अगे ते देखदे आ अगे की लभदा। आस है कुछ ना कुछ वधिया लभेगा क्योंकि इलाका जिहड़ा है ना वो बड़ा सोहना। इत्थे वसों भावें घट हैगी है पर सोहना इलाका है। जिवें खिचड़ पिचड़ हुंदी ना आम थावां दे उत्ते, पॉल्यूशन हुंदा है, इत्थे फ्रैश एयर है, खिचड़ पिचड़ है नहीं है, खाली खाली है सारा। आ तुसीं वेखो सड़कां भी जिहड़ियां ने वो भी सारियां दियां सारियां इत्थे खाली ने। बहुत घट लोग इत्थे वेखण वास्ते मिलते ने। सो सामने
ਕੀ ਬਣਿਆ ਹੋਇਆ ਇੱਥੇ, ਮੇਰੇ ਖਿਆਲ ਛੋਟੀ ਜਿਹੀ ਪਾਰਕ ਬਣਾਈ ਹੋਈ ਹੈ, ਸੋਹਣੀ ਲੱਗ ਰਹੀ ਹੈ ਪਾਰਕ। ਚਲੋ ਚੱਲ ਕੇ ਵੇਖਦੇ ਹਾਂ। ਇਹ ਹੈ ਜੀ ਮਹਾਰਾਣਾ ਚੌਂਕ, ਮਹਾਰਾਣਾ ਚੌਂਕ 'ਤੇ ਹੈਗਾ। ਇੱਥੇ ਸ਼ੇਰ ਬੈਠੇ ਨੇ ਸਾਰੀ ਜਗ੍ਹਾ ਦੇ ਉੱਤੇ, ਇੱਕ ਸ਼ੇਰ ਉਹ ਹੈ, ਇੱਕ ਸ਼ੇਰ ਆ ਹੈ, ਅਤੇ ਇੱਕ ਸ਼ੇਰ ਆ ਹੈ। ਮੈਨੂੰ ਲੱਗਦਾ ਸਾਰੇ ਪਾਸੇ ਸ਼ੇਰ ਬਿਠਾਏ ਹੋਏ ਨੇ। ਚਲੋ ਸ਼ੇਰ ਨੂੰ ਹੀ ਮਿਲ ਲੈਂਦੇ ਹਾਂ। ਹੋਰ ਸ਼ੇਰ ਭਾਅ ਜੀ ਕੀ ਹਾਲ ਚਾਲ ਨੇ ਤੁਹਾਡੇ? ਸ਼ੇਰ ਦੇ ਲਾਗੇ ਲੱਗੀ ਹੋਈ ਹੈ ਲਾਈਟ, ਬੱਦਲ ਵੀ ਜਿਹੜੇ ਨੇ ਉਹ ਗਰਜਨ ਲੱਗ ਪਏ ਨੇ। ਅਤੇ ਸ਼ੇਰ ਦੇ ਨਾਲ ਆਪਾਂ ਫਿਰ ਇੱਕ ਫੋਟੋ ਤਾਂ ਖਿਚਾ ਲਈਏ, ਹੈ ਨਾ? ਆ ਗਈ ਫੋਟੋ ਸ਼ੇਰ ਦੇ ਨਾਲ। ਹੁਣ ਆਪਾਂ ਚੱਲਦੇ ਹਾਂ ਦੂਜੇ ਸ਼ੇਰ ਦੇ ਕੋਲ। ਦੂਜਾ ਸ਼ੇਰ ਕੀ ਕਹਿੰਦਾ? ਦੂਜਾ ਸ਼ੇਰ, ਅੱਛਾ, ਵੱਖ ਵੱਖ ਨੇ, ਇੱਕੋ ਜਿਹੀਆਂ ਸ਼ਕਲਾਂ ਨਹੀਂ ਹੈਗੀਆਂ ਇਹਨਾਂ ਦੀਆਂ, ਵੱਖ ਵੱਖ ਨੇ। ਇਹਦਾ ਮਤਲਬ ਜਿਹੜਾ ਤੀਜਾ ਹੋਏਗਾ ਉਹਦੀ ਸ਼ਕਲ ਹੋਰ ਵੱਖ ਹੋਏਗੀ। ਚਲੋ ਵੀ ਕਿੰਨੇ ਨੇ ਵੈਸੇ? ਹੈ ਤਿੰਨ ਹੋ ਗਏ, ਤਿੰਨ, ਚਾਰ, ਪੰਜ, ਛੇ, ਇਹ ਮੇਰੇ ਖਿਆਲ 7-8 ਤਾਂ ਹੋਣੇ ਹੀ ਹੈ ਪੂਰੀ ਪਾਰਕ ਦੇ ਵਿੱਚ। ਬਾਕੀ ਇਹ ਪਾਰਕ ਜਿਹੜੀ ਹੈ ਉਹ ਸੋਹਣੀ ਹੈ ਨਾ, ਵਧੀਆ ਹੈ, ਇੱਥੇ ਗ੍ਰੀਨਰੀ ਵਗੈਰਾ। ਪੂਰੀ ਪਾਰਕ ਦੀ ਵੀਡੀਓ ਆਪਾਂ ਬਣਾ ਲਈਏ, ਹੈ ਨਾ, ਨਾਲੇ ਤੁਹਾਨੂੰ ਵਿਖਾਈਏ ਪੂਰੀ ਪਾਰਕ। ਮੈਨੂੰ ਨਾ ਗ੍ਰੀਨਰੀ ਜਿਹੜੀ ਹੈ ਨਾ ਉਹ ਵਧੀਆ ਲੱਗਦੀ ਹੈ। ਮੈਨੂੰ ਦੋ ਚੀਜ਼ਾਂ ਜਿਹੜੀਆਂ ਨੇ ਉਹ ਸਭ ਤੋਂ ਵਧੀਆ ਲੱਗਦੀਆਂ। ਵੈਸੇ ਕਈ ਲੋਕਾਂ ਨੂੰ ਪਹਾੜ ਬੜੇ ਪਸੰਦ ਹੁੰਦੇ ਨੇ, ਮੈਨੂੰ ਪਹਾੜ ਇੰਨੇ ਪਸੰਦ ਨਹੀਂ ਹੈਗੇ। ਮੈਨੂੰ ਗ੍ਰੀਨਰੀ ਬਹੁਤ ਵਧੀਆ ਲੱਗਦੀ ਹੈ, ਅਤੇ ਵਹਿੰਦਾ ਪਾਣੀ ਜਿਹੜਾ ਹੁੰਦਾ ਨਾ ਉਹ ਬੜਾ ਵਧੀਆ ਲੱਗਦਾ। ਸੋ ਜਿੱਥੇ ਵੀ ਮੈਨੂੰ ਇਸ ਤਰ੍ਹਾਂ ਦਾ ਖਾਲੀ ਜਿਹਾ ਮਾਹੌਲ ਨਜ਼ਰ ਆਵੇ ਅਤੇ ਗ੍ਰੀਨਰੀ ਦਿਸੇ, ਉੱਥੇ ਮੇਰਾ ਜੀ ਕਰਦਾ ਕਿ ਜਾ ਕੇ ਘੁੰਮੀਏ। ਅਤੇ ਜੇ ਕਿਤੇ ਪਾਣੀ ਵਹਿੰਦਾ ਹੋਵੇ, ਕੋਈ ਨਦੀ ਹੋਵੇ, ਕੋਈ ਨਹਿਰ ਹੋਵੇ, ਉਹ ਜਗ੍ਹਾਵਾਂ ਜਿਹੜੀਆਂ ਨੇ ਹੋਰ ਵੀ ਸੋਹਣੀਆਂ ਲੱਗਦੀਆਂ ਨੇ। ਸੋ ਆਹ ਜਗ੍ਹਾ ਵੀ ਜਿਹੜੀ ਹੈ ਉਹ ਬੜੀ ਸੋਹਣੀ ਹੈ। ਆਹ ਗ੍ਰੀਨਰੀ ਵੇਖੋ ਜ਼ਰਾ, ਕਿਆ ਕਮਾਲ ਹੈ, ਬੜੇ ਵਧੀਆ ਤਰੀਕੇ ਨਾਲ ਇਹਨਾਂ ਨੇ ਇੱਥੇ ਸਭ ਕੁਛ ਮੇਨਟੇਨ ਕੀਤਾ ਹੋਇਆ। ਬੱਦਲ ਗਰਜਣ ਲੱਗ ਪਏ ਨੇ, ਲੱਗਦਾ ਮੀਂਹ ਆਊਗਾ। ਅਤੇ ਮੀਂਹ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਵਾਪਸ ਹੋ ਚੱਲੀਏ। ਜੇ ਮੀਂਹ ਆ ਗਿਆ ਤਾਂ ਫਿਰ ਇੱਥੇ ਖੜਨਾ ਪੈਣਾ। ਉਹ ਇੱਕ ਵਾਰੀ ਇਹ ਸਾਰੇ ਦੇ ਸਾਰੇ ਸ਼ੇਰ ਤਾਂ ਗਿਣ ਲਈਏ ਕਿ ਸ਼ੇਰ ਹੈ ਕਿੰਨੇ ਕੁ। ਇੱਕ ਨੰਬਰ ਆ, ਆਪਾਂ ਇੱਥੋਂ ਅੰਦਾਜ਼ਾ ਲਾਉਂਦੇ ਹਾਂ ਅੱਜ ਇੱਥੇ ਲੱਗਾ ਹੈ ਨਾ, ਪਹਿਲਾ ਆ, ਠੀਕ ਹੈ। ਇੱਕ ਇੱਕ ਕਰਕੇ ਆਪਾਂ ਸਾਰੇ ਗਿਣਦੇ ਚੱਲਦੇ ਹਾਂ। ਅਤੇ ਦੂਜਾ ਆ ਰਿਹਾ ਅੱਗੇ, ਠੀਕ ਹੈ, ਦੋ ਅੱਗੇ ਗਿਣੀਏ, ਤਿੰਨ, ਉਹ ਤੀਜਾ ਵੀ ਆ ਗਿਆ, ਤਿੰਨ, ਅਤੇ ਅੱਗੇ ਗਿਣੀਏ ਉਹ ਹੈ ਜੀ ਚਾਰ, ਚੌਥਾ ਵੀ ਆ ਗਿਆ, ਠੀਕ ਹੈ, ਲਓ ਜੀ ਇਹ ਚੌਥਾ ਆ ਗਿਆ, ਚਾਰ, ਤੇਰੀ ਸ਼ੇਰ ਅੱਖਾਂ ਕੱਢੀ ਜਾਂਦਾ, ਉਹਦੀ ਅੱਖ 'ਚੋਂ ਵੀ ਖੂਨ ਨਿਕਲਣ ਡਿਆ ਵਿਚਾਰੇ ਦੀ, ਚਾਰ, ਅਤੇ ਅਗਲਾ ਆ ਗਿਆ ਜੀ ਪੰਜ, ਪੰਜ ਸ਼ੇਰ ਬਿਠਾਏ ਵਿਚਾਰੇ, ਨਕਲੀ ਸ਼ੇਰ, ਇਹ ਵਿਚਾਰਾ ਮੂੰਹ ਉੱਡੀ ਜਾਂਦਾ, ਇਹਦੀਆਂ ਅੱਖਾਂ 'ਚੋਂ ਵੀ ਲਹੂ ਨਿਕਲ ਰਿਹਾ, ਨਕਲੀ ਲਹੂ ਨਿਕਲਦਾ ਪਿਆ ਇਹਨਾਂ ਦੀਆਂ ਅੱਖਾਂ ਦੇ ਵਿੱਚੋਂ। ਪੰਜ ਹੋ ਗਏ ਸੀਗੇ, ਪੰਜ, ਅਤੇ ਇਹ ਹੈ ਜੀ ਛੇ, ਛੇਵਾਂ, ਛੇ, ਅਤੇ ਇਹ ਹੈ ਜੀ ਸੱਤਵਾਂ। ਅੱਖਾਂ ਵਿਚਾਰਿਆਂ ਸਾਰਿਆਂ ਦੀਆਂ ਲਾਲ ਕੀਤੀਆਂ ਨੇ, ਹੈ ਸੱਤਵਾਂ, ਅਤੇ ਉਹ ਹੈ ਜੀ ਅੱਠਵਾਂ। ਮੇਰੇ ਖਿਆਲ ਟੋਟਲ ਇੱਥੇ 8 ਸ਼ੇਰ ਨੇ। ਲਓ ਜੀ ਇਹ ਹੈਗਾ ਜੀ ਅੱਠਵਾਂ, ਇਹਦੀ ਵਿਚਾਰੇ ਦੀ ਇੱਕ ਅੱਖ ਹੀ ਲਾਲ ਹੈ, ਇੱਕ ਲਾਲ ਨਹੀਂ ਹੈਗੀ, ਅੱਠਵਾਂ। ਅਤੇ ਜਿੱਥੋਂ ਆਪਾਂ, ਨਹੀਂ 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 8 ਨਹੀਂ ਹੈਗੇ, ਇਹ ਹੈਗੇ ਨੇ 9 ਟੋਟਲ, ਇਹ ਹੈ ਜੀ 9ਵਾਂ, ਹੈ ਨਾ। ਅਤੇ
ਇੱਥੋਂ ਦੀ ਆਪਾਂ ਸ਼ੁਰੂ ਕੀਤਾ ਸੀ ਨਾ ਆਹ ਵਾਲੇ ਸ਼ੇਰ ਤੋਂ ਜਿੱਥੇ ਆ ਲੱਗਾ ਹੋਇਆ ਸੀਗਾ, ਅਤੇ ਟੋਟਲ ਆਪਾਂ ਹੁਣ ਗਿਣੇ ਨੇ, ਟੋਟਲ ਸ਼ੇਰ ਨੇ ਇੱਥੇ 9, ਅਤੇ ਸਾਰੇ ਸਾਰੇ ਨਕਲੀ ਨੇ, ਅਸਲੀ ਕੋਈ ਨਹੀਂ ਹੈਗੇ। ਇੱਦਾਂ ਦੇ ਨਕਲੀ ਉਹ ਵੀ ਹੁੰਦੇ ਨਾ ਆਪਣੇ ਆਪ ਨੂੰ, ਕਈ ਸ਼ੇਰ ਪੁੱਤ ਖਵਾ ਰਹੇ ਹੁੰਦੇ ਨੇ ਪਰ ਸ਼ੇਰ ਪੁੱਤ ਹੁੰਦੇ ਨਹੀਂ ਉਹ, ਠੀਕ ਹੈ ਨਾ, ਉਸੇ ਤਰੀਕੇ ਦੇ ਇਹ ਨੇ, ਇਹ ਵੀ ਕੇਵਲ ਦਿਸਦੇ ਨੇ ਕਿ ਸ਼ੇਰ ਹੈਗੇ ਨੇ ਪਰ ਅਸਲ ਦੇ ਵਿੱਚ ਅੰਦਰੋਂ ਦੀ ਸ਼ੇਰ ਹੁੰਦੇ ਨਹੀਂ। ਅਤੇ ਆਹ ਸਾਹਮਣੇ ਵੀ ਵਧੀਆ ਗਾਰਡਨ ਟਾਈਪ ਜਿਹਾ ਬਣਾਇਆ ਹੋਇਆ, ਇਹ ਵੀ ਠੀਕ ਠਾਕ ਹੈ।